ਜਦੋਂ ਸਾਡੀ ਗੱਡੀ ਦੀ ਕਿਤੇ ਨਾ ਕਿਤੇ ਟੱਕਰ ਹੁੰਦੀ ਹੈ, ਜਦੋਂ ਉਹਦੇ ਵਿੱਚ ਕੋਈ ਐਕਸੀਡੈਂਟ ਇਨਵੋਲਵ ਹੋ ਜਾਂਦਾ ਜਾਂ ਕੋਈ ਇੰਜਰੀ ਇਨਵੋਲਵ ਹੋ ਜਾਂਦੀ ਹੈ, ਜਦੋਂ ਸਾਨੂੰ ਕਲੇਮ ਲੈਣ ਲਈ ਜਾਂ ਕਿਸੇ ਨੂੰ ਸੂ ਕਰਨ ਲਈ ਜਾਂ ਕਿਤੇ ਤੋਂ ਆਪਣਾ ਰਿਕਵਰੀ ਕਰਾਉਣ ਵਾਸਤੇ ICBC ਦਾ ਸਹਾਰਾ ਲੈਣਾ ਪੈਂਦਾ। ਸੋ ਬੜੀਆਂ ਸਾਰੀਆਂ ਚੀਜ਼ਾਂ ਨੇ ਉਹਦੇ ਵਿੱਚ ਜਿਹੜੀਆਂ ਸਾਨੂੰ ਕਲੀਅਰ ਨਹੀਂ ਹੁੰਦੀਆਂ। ਕਾਰ ਐਕਸੀਡੈਂਟ ਦੇ ਵਿੱਚ ਤੁਹਾਡਾ ਕਸੂਰ ਹੈਗਾ ਜਾਂ ਨਹੀਂ ਹੈਗਾ, ਤੁਹਾਨੂੰ ਸੇਮ ਬੈਨੀਫਿਟਸ ਮਿਲਦੇ ਆ ICBC ਤੋਂ ਕਿ ਚਾਹੇ ਤੁਹਾਡੀ ਕਾਰ ਦੇ ਵਿੱਚ ਕਿਸੇ ਨੇ ਮਾਰਿਆ ਜਾਂ ਤੁਹਾਡੇ ਕੋਲੋਂ ਗਲਤੀ ਨਾਲ ਕਾਰ ਵੱਜ ਗਈ, ਤੁਹਾਨੂੰ ਸੇਮ ਬੈਨੀਫਿਟਸ ਮਿਲਣਗੇ। ਸਵਾਗਤ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਪ੍ਰਾਈਮੇਸੀਆ TV ਦੇ ਉੱਤੇ ਤੇ ਸਾਡੇ ਇਸ ਪ੍ਰੋਗਰਾਮ ਖਾਸ ਪ੍ਰਾਈਮ ਕੈਨੇਡਾ ਦੇ ਵਿੱਚ। ਹੁਣ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਅੱਜ ਗੱਲ ਕਰਾਂਗੇ ICBC ਨੋ ਫਾਲਟ ਦੀ। ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਕਿਤੇ ਵੀ ਅਸੀਂ ਗੱਡੀ ਚਲਾਉਂਦੇ ਸੜਕ ਦੇ ਉੱਤੇ, ਅਸੀਂ ਜਦੋਂ ਹਿੱਟ ਹੋ ਜਾਂਦੇ, ਅਸੀਂ ਇੰਸ਼ੋਰੈਂਸ ਲੈਣ ਜਾਂਦੇ, ਅਸੀਂ ਬਹੁਤ ਤਰੀਕਿਆਂ ਨਾਲ ICBC ਨਾਲ ਡੀਲ ਕਰਦੇ ਹਾਂ, ਜਾਂ ਅਸੀਂ ਜਦੋਂ ਆਪਣਾ ਡਰਾਈਵਿੰਗ ਸੰਬੰਧੀ ਕੋਈ ਵੀ ਸਾਨੂੰ ਇਸ਼ੂਜ਼ ਹੋਣ, ਮੋਸਟਲੀ ICBC ਦੇ ਨਾਲ ਹੀ ਅਸੀਂ ਡੀਲ ਕਰਦੇ ਹਾਂ। ਫਿਰ ਉਸ ਤੋਂ ਬਾਅਦ ਹੁਣ ਮੇਜਰ ਗੱਲ ਉਦੋਂ ਆ ਜਾਂਦੀ ਹੈ ਜਦੋਂ ਸਾਡੀ ਗੱਡੀ ਦੀ ਕਿਤੇ ਨਾ ਕਿਤੇ ਟੱਕਰ ਹੁੰਦੀ ਹੈ, ਜਦੋਂ ਉਹਦੇ ਵਿੱਚ ਕੋਈ ਐਕਸੀਡੈਂਟ ਇਨਵੋਲਵ ਹੋ ਜਾਂਦਾ ਜਾਂ ਕੋਈ ਇੰਜਰੀ ਇਨਵੋਲਵ ਹੋ ਜਾਂਦੀ ਹੈ। ਉਹ ਸੀਰੀਅਸ ਇੰਜਰੀ ਹੋਏ ਚਾਹੇ ਮਾਈਨਰ ਇੰਜਰੀ ਹੋਏ ਜਾਂ ਹੋਰ ਜਿੰਨੀਆਂ ਵੀ ਗੱਲਾਂ ਬਾਤਾਂ ਸੱਟਾਂ ਲੱਗਣ ਦੇ ਨਾਲ ਜੁੜਦੀਆਂ ਨੇ, ਜਦੋਂ ਸਾਨੂੰ ਕਲੇਮ ਲੈਣ ਲਈ ਜਾਂ ਕਿਸੇ ਨੂੰ ਸੂ ਕਰਨ ਲਈ ਜਾਂ ਕਿਤੇ ਤੋਂ ਆਪਣਾ ਰਿਕਵਰੀ ਕਰਾਉਣ ਵਾਸਤੇ ICBC ਦਾ ਸਹਾਰਾ ਲੈਣਾ ਪੈਂਦਾ। ਸੋ ਬੜੀਆਂ ਸਾਰੀਆਂ ਚੀਜ਼ਾਂ ਨੇ ਉਹਦੇ ਵਿੱਚ ਜਿਹੜੀਆਂ ਸਾਨੂੰ ਕਲੀਅਰ ਨਹੀਂ ਹੁੰਦੀਆਂ ਤੇ ਉਹ ਵਾਹ ਪੈਣ ਤੋਂ ਬਾਅਦ 'ਚ ਪਤਾ ਲੱਗਦੀਆਂ ਨੇ। ਸੋ ਅੱਜ ਸਾਡੇ ਨਾਲ ਸਿੰਪਸਨ ਥਾਮਸ ਐਂਡ ਐਸੋਸੀਏਟਸ ਤੋਂ ਲਾਇਰ ਮੌਜੂਦ ਨੇ, ਮਿਸਟਰ ਐਡਮ ਯੂਲੈਂਡ। ਉਹ ਨਾਲ ਪਾਰਟਨਰ ਨੇ ਇਸ ਫਰਮ ਦੇ ਵਿੱਚ, ਨਾਲ ਉਹ ਲੀਗਲ ਐਡਵਾਈਜ਼ਰ ਨੇ। ਸੋ ਸਾਰੀਆਂ ਚੀਜ਼ਾਂ ਦੀ ਲੀਗਲੀ ਜਿਹੜੀ ਸਲਾਹ ਉਹ ਦਿੰਦੇ ਨੇ। ਤੇ ਸਾਡੇ ਨਾਲ ਉਹਨਾਂ ਦੇ ਨਾਲ ਮਨਪ੍ਰੀਤ ਕੌਰ ਪੈਰਾਲੀਗਲ, ਉਹ ਵੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਸੋ ਉਹਨਾਂ ਦੇ ਨਾਲ ਵੀ ਸਾਰੀ ਇਸ ਇਸ਼ੂ ਦੇ ਉੱਤੇ ਗੱਲਬਾਤ ਕਰਾਂਗੇ ਆਪਾਂ। ਵੈਲਕਮ ਮਨਪ੍ਰੀਤ ਐਂਡ ਐਡਮ, ਥੈਂਕ ਯੂ ਫॉर ਕਮਿੰਗ ਟੂ ਪ੍ਰਾਈਮੇਸੀਆ TV। ਥੈਂਕਸ ਫॉर ਹੈਵਿੰਗ ਅਸ। ਤੁਹਾਡਾ ਵੀ ਸਵਾਗਤ ਹੈ ਜੀ ਬਹੁਤ ਪ੍ਰਾਈਮੇਸੀਆ TV। ਥੈਂਕ ਯੂ। Adam, first of all, let's start with this ICBC no fault. What is it actually, and how can someone understand this term? So no fault is a type of insurance coverage where it doesn't matter who's at fault for the accident. Okay. If you're injured in a motor vehicle accident, you get the same benefits as everyone else, whether you're at fault or not. And those benefits are controlled and dispersed by ICBC. ਮਨਪ੍ਰੀਤ, ਤੁਸੀਂ ਦੱਸੋਗੇ ਕਿ ਜੋ ਹੁਣੇ ਐਡਮ ਹੁਣਾਂ ਨੇ ਕਿਹਾ ਤਾਂ ਕਿ ਸਾਡੇ ਜਿਹੜੇ ਪੰਜਾਬੀ ਵਿਊਅਰਸ ਨੇ ਉਹ ਵੀ ਸਮਝ ਸਕਣ ਕਿ ਆਖਿਰਕਾਰ ICBC ਨੋ ਫਾਲਟ ਹੈ ਕੀ ਆ? ਸੋ ਜਿੱਦਾਂ ਕਿ ਐਡਮ ਨੇ ਦੱਸਿਆ, ICBC ਨੋ ਫਾਲਟ ਦੇ ਵਿੱਚ ਕਾਰ ਐਕਸੀਡੈਂਟ ਦੇ ਵਿੱਚ ਤੁਹਾਡਾ ਕਸੂਰ ਹੈਗਾ ਜਾਂ ਨਹੀਂ ਹੈਗਾ, ਤੁਹਾਨੂੰ ਸੇਮ ਬੈਨੀਫਿਟਸ ਮਿਲਦੇ ਆ ICBC ਤੋਂ ਕਿ ਚਾਹੇ ਤੁਹਾਡੀ ਕਾਰ ਦੇ ਵਿੱਚ ਕਿਸੇ ਨੇ ਮਾਰਿਆ ਜਾਂ ਤੁਹਾਡੇ ਕੋਲੋਂ ਗਲਤੀ ਨਾਲ ਕਾਰ ਵੱਜ ਗਈ, ਤੁਹਾਨੂੰ ਸੇਮ ਬੈਨੀਫਿਟਸ ਮਿਲਣਗੇ। ਸੋ ਉਹ ਲੈਵਲ ਸੇਮ ਹੀ ਰਹਿਣਾ ਹੈ, ਮੈਟਰ ਨਹੀਂ ਕਰਦਾ ਕਿ ਕੋਈ ਹਿੱਟ ਕਰ ਰਿਹਾ ਜਾਂ ਅਸੀਂ ਹਿੱਟ ਕਰਦੇ ਪਏ ਹਾਂ, ਜਿਹੜੇ ਬੈਨੀਫਿਟਸ ਨੇ ਉਹ ਸਾਨੂੰ ਸੇਮ ਹੀ ਮਿਲਦੇ ਨੇ। ਜੀ ਬਿਲਕੁਲ। ਸੋ ਐਡਮ, what we have recently heard of the changes that were into effect since 2021, some dates, some month of 2021. What were the changes actually that made after that year? So that's when this no-fault insurance regime, I'll call it, came into effect. And there's three benefits you have from this regime. One is cost of your treatments, your care. If you're injured, if you want care and you need help, those costs are covered by ICBC. Then there is income replacement benefits or wage loss. And ICBC will cover a portion of that wage loss depending on the nature of that wage loss. And the third one is if you are severely injured, there's something called a permanent impairment award. And it's a complicated calculation and list of injuries they provided that depends on the nature and significance of your injury. That was very fast actually. What we want you to let's go through these all 3 points one by one. Okay. So that you'll speak one and then Manpreet will explain in Punjabi like what are the things, and so that people easily can understand what are the changes actually made into this thing. Okay. So we'll start with the first point. First you were talking about the treatments. So what are those things covered in the treatments? So the cost of care that you need following motor vehicle accident can include simple physiotherapy, massage therapy, chiropractic care, things like that. More severe injuries, you may require help in the home. You may need someone to come help you do your dishes, clean your house, or get you around. And so oftentimes in more severe cases, there'll be an occupational therapist involved who will help you determine what benefits and care that you need. ਮਨਪ੍ਰੀਤ, ਕੈਨ ਯੂ ਤੁਸੀਂ ਸਮਝਾ ਸਕਦੇ ਹੋ ਪੰਜਾਬੀ ਦੇ ਵਿੱਚ? ਹਾਂਜੀ। ਸੋ ਪਹਿਲੇ ਦੇ ਵਿੱਚ ਕੇਅਰ ਆਉਂਦਾ ਹੈ। ਕੇਅਰ ਦੇ ਵਿੱਚ ਤੁਹਾਨੂੰ ਜਿਹੜਾ ਵੀ ਟ੍ਰੀਟਮੈਂਟ ਚਾਹੀਦਾ ਹੈ, ਚਾਹੇ ਉਹ ਫਿਜ਼ੀਓਥੈਰੇਪੀ ਆ, ਚਾਹੇ ਕਿਨਸੀਓਲੋਜੀ ਆ, ਚਾਹੇ ਉਹ ਕਾਇਰੋਪ੍ਰੈਕਟਿਕ ਆ, ਇੱਦਾਂ ਦੇ ਸਾਰੇ ਟ੍ਰੀਟਮੈਂਟਸ ਲਈ ICBC ਤੁਹਾਡਾ ਪੇ ਕਰਦੀ ਆ। ਉਸ ਤੋਂ ਇਲਾਵਾ ਕਈਆਂ ਨੂੰ ਘਰ ਦੇ ਵਿੱਚ ਹੈਲਪ ਦੀ ਲੋੜ ਪੈ ਸਕਦੀ, ਕੰਮ ਦੇ ਲਈ, ਹਾਊਸਕੀਪਿੰਗ ਵਗੈਰਾ, ਉਹ ਵੀ ਫਿਰ ICBC, ਪਰ ਉਹ ਡਿਪੈਂਡ ਕਰੂਗਾ ਕਿ ਤੁਹਾਡੀਆਂ ਇੰਜਰੀਜ਼ ਕਿੱਦਾਂ ਦੀਆਂ ਵਾ, ਤਾਂ ਫਿਰ ICBC ਉਹ ਵੀ ਕਵਰ ਕਰਦੀ ਆ। ਤੇ ਕਈ ਕੇਸਿਸ ਦੇ ਵਿੱਚ ਜਿੱਥੇ ਕਿ ਇੰਜਰੀਜ਼ ਕਾਫੀ ਜ਼ਿਆਦਾ ਸੀਗੀਆਂ, ਜੇ ਉੱਥੇ ਉਹਨਾਂ ਨੂੰ ਉਸ ਤੋਂ ਵੱਧ ਕੁਛ ਚਾਹੀਦਾ ਆ, ਕੇਅਰ ਚਾਹੀਦੀ ਆ, ਪਰ ਉਹ ਇੱਕ ਲਿਸਟ ਆ ਤੇ ਇਹ ਥੋੜਾ ਕੰਪਲਿਕੇਟਡ ਹੋ ਜਾਂਦਾ, ਪਰ ICBC ਉਹ ਕਵਰ ਕਰਦੀ ਆ। So what if someone's going through any kind of surgeries or the major treatments, all those things covered in this too?
Yes, so if you're in the hospital, obviously the hospital will take care of you, what you need. But once you leave the hospital, any care outside of that, ICBC should be paying for, which include recovering from surgery, anything along those lines. Most definitely ICBC should be covering those expenses. The hospital ਦਾ ਤੇ ਸਾਰਾ ਕੁਝ ਕਵਰਡ ਹੀ ਹੁੰਦਾ ਉਹਨਾਂ ਦੇ ਵਿੱਚ, ਚਾਹੇ ਕੋਈ ਸਰਜਰੀ ਆ, ਮੇਜਰ ਕੋਈ ਵੀ ਤੁਹਾਡਾ ਟ੍ਰੀਟਮੈਂਟ ਆ, ਉਹ ਸਾਰਾ ਕੁਝ ਕਵਰਡ ਆ। ਹਾਂਜੀ, ਪਰ ਜਿੱਦਾਂ ਕਿ ਕਈ ਵਾਰੀ ਸਰਜਰੀ ਤੋਂ ਬਾਅਦ ਤੁਸੀਂ ਇੱਕਦਮ ਘਰ ਜਾ ਕੇ ਸਾਰਾ ਕੁਝ ਨਹੀਂ ਕਰ ਸਕਦੇ, ਤਾਂ ਤੁਹਾਨੂੰ ਘਰ ਵੀ ਜਿਹੜੀ ਕੇਅਰ ਦੀ ਲੋੜ ਪੈਣੀ ਹੈ ICBC ਉਹ ਕਵਰ ਕਰੂਗੀ। Okay, perfect. So second point is income loss benefits, like the income replacements. So what was that you were talking about before? So if someone is off work because of an accident, they're unable to work, ICBC should be paying them on an ongoing basis for wage loss. Okay. So there are some aspects to it. First, you may need to apply for employment insurance or EI, but ICBC should make sure that you're receiving up to 90% of your salary or your wage loss at the time of the accident. Okay. It can be more complicated if you're a business owner, but basically it's to deal with salary and make sure you're getting 90% coverage. Okay. ਬੇਸਿਕਲੀ ਜੇ ਤੁਸੀਂ ਐਕਸੀਡੈਂਟ ਤੋਂ ਬਾਅਦ ਕੰਮ ਨਹੀਂ ਕਰ ਸਕੇ, ਪਹਿਲਾਂ ਆਪਾਂ ਸੈਲਰੀ ਦੀ ਗੱਲ ਕਰਦੇ ਹਾਂ, ਜਿਹੜੀ ਸੈਲਰੀ ਆ ਉਹਦਾ ਤੁਸੀਂ EI ਅਪਲਾਈ ਕਰਨੀ ਆ ਤੇ ਤੁਹਾਨੂੰ ਆਨਗੋਇੰਗ ਨਾਲ ਦੀ ਨਾਲ ਮਿਲੀ ਜਾਊਗੀ। ਪਰ ਇਹ ICBC ਦੀ ਰਿਸਪੌਂਸਿਬਿਲਿਟੀ ਆ ਕਿ ਤੁਹਾਨੂੰ ਘੱਟੋ ਘੱਟ 90% ਮਿਲਣਾ ਚਾਹੀਦਾ ਆ ਤੁਹਾਡੀ ਇਨਕਮ ਦਾ। ਹਾਂਜੀ, ਤੇ ਜੇ ਇਨਕਮ ਈਅਰਲੀ ਦੇਖਦੇ ਆ ਕਿ ਮੰਥਲੀ, ਲਾਈਕ ਐਡਮ ਡੂ ਦੇ ਸੀ ਲਾਈਕ ਦ ਈਅਰਲੀ ਇਨਕਮ ਆਫ ਦ ਲਾਸਟ ਈਅਰ, ਦ ਕਰੰਟ ਈਅਰ, ਵਾਟਸ ਦੈਟ ਸਿਨੈਰੀਓ ਟੂ ਲੁੱਕ ਐਟ ਦ ਇਨਕਮ? Again, it'll depend on the nature of your work and the nature of what you do. If someone's paid an hourly basis and they're getting paychecks every 2 weeks, the calculation is very simple because you're just using the hours missed versus their hourly rate, and you can make a simple calculation. But not all of us fall in that very simple category. And it'll depend on the nature of your pay, how often you're paid, but they do look at an average, say over a year, if that's the best way to do it, to make sure that calculation is appropriate. Please. ਹਾਂਜੀ, ਤੇ ਜਿਹੜੀ ਕੀ ਕੈਲਕੂਲੇਸ਼ਨਸ ਆ, ਪਹਿਲਾਂ ਤਾਂ ਆਪਾਂ ਜੇ ਸੈਲਰੀ ਦੀ ਗੱਲ ਕਰਦੇ ਹਾਂ, ਹਰ ਕਿਸੇ ਦੀ, ਕਿਸੇ ਨੂੰ ਆਰਲੀ ਮਿਲਦੀ ਪਈ ਆ, ਕਿਸੇ ਨੂੰ ਮੰਥਲੀ, ਕਿਸੇ ਨੂੰ ਈਅਰਲੀ, ਤਾਂ ਉਹਦੀਆਂ ਕੈਲਕੂਲੇਸ਼ਨਸ ਆਰਲੀ ਤਾਂ ਸਿੰਪਲ, ਆਰਲੀ ਵਾਲੇ ਦੀਆਂ ਸਿੰਪਲ ਆ, ਪਰ ਜੇ ਕਿਸੇ ਦੀ ਵੱਧ ਆ ਤਾਂ ਥੋੜ੍ਹੀਆਂ ਕੰਪਲੀਕੇਟਿਡ ਕੈਲਕੂਲੇਸ਼ਨਸ ਹੋ ਜਾਂਦੀਆਂ। ਬਟ ਬੇਸਿਕਲੀ ICBC ਨੇ ਮੇਕ ਸ਼ੋਰ ਕਰਨਾ ਹੈ ਕਿ ਘੱਟੋ ਘੱਟ 90% ਤੁਹਾਨੂੰ ਮਿਲੇ। ਤਾਂ ਜਦੋਂ ਤੁਸੀਂ EI ਅਪਲਾਈ ਕਰਦੇ ਆ, ਜੇ ਉਹ 90% ਦਾ ਥ੍ਰੈਸ਼ਹੋਲਡ ਨਹੀਂ ਮੀਟ ਹੋ ਰਿਹਾ, ਤਾਂ ICBC ਤੁਹਾਨੂੰ ਰੀਇੰਬਰਸ ਕਰਕੇ ਦੇ ਵਿਲ ਮੇਕ ਸ਼ੋਰ ਕਿ 90% ਤੱਕ ਜ਼ਰੂਰ ਮਿਲੇ। ਪਰ ਇਹ ਸੈਲਰੀ ਦੀ ਗੱਲ ਆ, ਜਦੋਂ ਬਿਜ਼ਨਸ ਓਨਰਸ ਦੀ ਗੱਲ ਆਉਂਦੀ ਆ, ਉਦੋਂ ਕੈਲਕੂਲੇਸ਼ਨਸ ਕਾਫੀ ਕੰਪਲੀਕੇਟਡ ਹੋ ਜਾਂਦੀਆਂ, ਉਦੋਂ ਡਿਫਰੈਂਟ ਆ, ਉਹਨਾਂ ਨੂੰ ਮਿਲੂਗਾ, ਬਟ ਉਹ ਕੈਲਕੂਲੇਸ਼ਨਸ ਇੰਨੀਆਂ ਸਿੰਪਲ ਨਹੀਂ ਹੁੰਦੀਆਂ। So talking about the business calculations, if someone's running a business, he might want the losses in the business that were made because of the injury or because of this accident. Are those profits even covered to the profits that went into losses after that person's injury who's owning the business? Will those things be covered too? So in those circumstances, it's very important to make sure ICBC understands how you make your earnings, where they come from, so they can capture the 90%. So by showing that the business lost profits, by showing that those profits were yours as part of your earnings, even though it may not be directly in your salary, you want to make sure those calculations are done appropriately. ICBC can be reluctant to accept those aspects of it and only want to focus on what they can do an easy calculation on. But make sure that you are doing the best, provide them with the information they can make the proper calculations for all of your losses as a result of the accident. Perfect. So ਮੈਂ ਕੁਐਸਚਨ ਵੀ ਤੁਹਾਨੂੰ ਨਾਲ ਪੰਜਾਬੀ ਜ਼ਰੂਰ ਦੱਸਦਾ ਹਾਂ। ਮੇਰਾ ਸਵਾਲ ਹੈ ਮੈਨੂੰ ਇੱਥੇ ਸੀਗਾ ਕਿ ਬਹੁਤ ਸਾਰੇ ਭਾਈਚਾਰੇ ਦੇ ਲੋਕ ਆਪਣਾ ਛੋਟਾ ਮੋਟਾ ਸਮਾਲ ਬਿਜ਼ਨਸ ਜਾਂ ਕੰਮਕਾਰ ਕਰਦੇ ਨੇ। ਮੰਨ ਲਓ ਤੁਹਾਡੇ ਸੱਟ ਲੱਗ ਗਈ, ਸੱਟ ਲੱਗਣ ਤੋਂ ਬਾਅਦ ਤੁਸੀਂ ਆਪਣੇ ਕੰਮਕਾਰ ਤੇ ਵਾਪਸ ਉਸ ਤਰੀਕੇ ਨਾਲ ਨਹੀਂ ਜਾ ਸਕੇ। ਨਾਰਮਲੀ ਕੀ ਹੁੰਦਾ, ਹਰ ਇੱਕ ਬੰਦਾ ਆਪਣੇ ਕੰਮ ਦੇ ਵਿੱਚੋਂ ਸੈਲਰੀ ਕੁਛ ਲੈਂਦਾ ਆ। ਸੋ ICBC ਕੀ ਉਹਦੀ ਉਹ ਸੈਲਰੀ ਕਵਰ ਕਰੇਗੀ ਜਾਂ ਫਿਰ ਜਿਹੜਾ ਉਹਨੂੰ ਬਿਜ਼ਨਸ ਦੇ ਵਿੱਚ ਲਾਸ ਹੋਇਆ ਉਹ ਕਵਰ ਕਰੇਗੀ? ਮਨਪ੍ਰੀਤ ਜੀ ਇਹਦੇ ਬਾਰੇ ਤੁਸੀਂ ਦੱਸੋਗੇ, ਐਡ ਬਣਾ ਕੀ ਕਿਹਾ ਸੀਗਾ? ਸੋ ਸੈਲਰੀ ਜਿੱਦਾਂ ਆਪਾਂ ਪਹਿਲਾਂ ਡਿਸਕਸ ਕੀਤਾ, ਉਹਦਾ ਤਾਂ ਤੁਹਾਨੂੰ ਸਿੰਪਲ ਕੈਲਕੂਲੇਸ਼ਨਸ ਆ 90% ਤੱਕ ਮਿਲਣਾ ਆ। ਪਰ ਜਿਹੜਾ ਬਿਜ਼ਨਸ ਆ, ਇਹਦੀਆਂ ਕੈਲਕੂਲੇਸ਼ਨਸ ਥੋੜ੍ਹੀਆਂ ਕੰਪਲੀਕੇਟਡ ਹੋ ਜਾਂਦੀਆਂ। ਇਹਦੇ ਵਾਸਤੇ ਤੁਹਾਡੇ ਬਿਜ਼ਨਸ ਰੈਕਡਸ ਜਾਊਗੇ। ਇਹਦੇ ਵਿੱਚ ICBC ਕਈ ਵਾਰੀ ਇੰਨਾ ਕੋਆਪਰੇਟ ਨਹੀਂ ਕਰਦੇ, ਉਹ ਕਈ ਵਾਰੀ ਕਾਫੀ ਰਿਲੈਕਟੈਂਟ ਹੁੰਦੇ ਕਿ ਅਸੀਂ ਇੰਨਾ ਨਹੀਂ ਦੇਣਾ ਜਾਂ ਆ ਨਹੀਂ ਹੋ ਸਕਦਾ। ਉਹਦੇ ਲਈ ਬਹੁਤ ਸਾਰੇ ਸਰਕਮਸਟਾਂਸਿਸ ਜਿਹੜੇ ਆ ਉਹ ਕੰਸੀਡਰ ਕੀਤੇ ਜਾਂਦੇ ਆ। ਇਹ ਦੇਖਿਆ ਜਾਂਦਾ ਕਿ ਇਹ ਬਿਜ਼ਨਸ ਉਹਨਾਂ ਦੀ ਕਿੰਨੀ ਇਨਕਮ ਬਣਾਉਂਦਾ ਸੀ, ਤੇ ਉਸ ਤੋਂ ਇਲਾਵਾ ਕਾਫੀ ਕੰਪਲੀਕੇਟਡ ਕੈਲਕੂਲੇਸ਼ਨਸ ਹੁੰਦੀਆਂ। ਉਹਦੇ ਇਹ ਸਾਰੇ ਦੇ ਬਾਵਜੂਦ ਤੁਹਾਨੂੰ ਪੈਸੇ ਮਿਲ ਸਕਦੇ ਆ, ਪਰ ਉਹ ਇੰਨਾ ਸਿੰਪਲ ਨਹੀਂ ਹੁੰਦਾ ਜਿੱਦਾਂ ਸੈਲਰੀ ਲਈ ਆ। ਮਤਲਬ ਸਿੱਧੀ ਹਾਂ ਜਾਂ ਨਾ ਇਹਦੀ ਨਹੀਂ ਕੀਤੀ ਜਾ ਸਕਦੀ। ਨਹੀਂ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਉਹਦੇ ਲਈ ਸਾਨੂੰ ਸਾਰਾ ਇੱਕ ਕੇਸ ਬਣਾ ਕੇ ਭੇਜਣਾ ਪੈਂਦਾ ਹੈ। So like the third step, but the serious injuries or any kind of impaired, if person is impaired like permanently, so in those cases, like what has happened? So ICBC has set up a regulation or a law that's for permanent impairment awards. And they actually look very specifically at the nature of your injury, the body part, how much it's been impaired in mobility, things like that. And they do a calculation. It's very set out in the regulation. It's quite complicated.
but it's only if you can prove that it's a permanent impairment. So it's not something that happens initially. It's something that you develop further along the line. And if you feel like you've got a permanent impairment, it's an award that you should be getting. Please. ਹਾਂਜੀ, ਜਿਹੜੀਆਂ ਪਰਮਾਨੈਂਟ ਇੰਪੇਅਰਮੈਂਟ ਆ ਉਹਦੇ ਲਈ ਇਦਾਂ ਹੁੰਦਾ ਕਈ ਵਾਰੀ ਉਹ ਰਾਈਟ ਅਵੇ ਤੁਹਾਨੂੰ ਪਤਾ ਨਹੀਂ ਲੱਗਦਾ, ਕੁਝ ਟਾਈਮ ਲੱਗ ਜਾਂਦਾ, ਕੁਝ ਸਾਲ ਲੱਗ ਜਾਂਦੇ ਉਹਨੂੰ ਪਰਮਾਨੈਂਟ ਇੰਪੇਅਰਮੈਂਟ ਮਤਲਬ ਜਿਹੜੀ ਕੋਈ ਲੰਬੀ ਸੱਟ ਲੱਗੀ ਹੈ ਜਿਹੜੀ ਹੁਣ ਚੱਲੇਗੀ ਕੋਈ ਸਾਲ, ਜਿੱਦਾਂ ਕੋਈ ਵੀਲ ਚੇਅਰ ਤੇ ਚਲਾ ਗਿਆ ਐਕਸੀਡੈਂਟ ਤੋਂ ਬਾਅਦ ਜਾਂ ਕਿਸੇ ਦੀ ਬ੍ਰੇਨ ਇੰਜਰੀ ਹੋ ਗਈ, ਇਦਾਂ ਦਾ ਕੁਝ। ਜਦੋਂ ਪਰਮਾਨੈਂਟ ਇੰਪੇਅਰਮੈਂਟ ਹੁੰਦੀ ਆ, ICBC ਦੀ ਆਪਣੀ ਇੱਕ ਲਿਸਟ ਆ ਤੇ ਉਹ ਸਾਰੇ ਰੈਕਡ ਦੇਖ ਕੇ ਫਿਰ ਡਿਸਾਈਡ ਕਰਦੇ ਆ, ਉਹ ਕਾਫੀ ਡੂੰਘਾਈ 'ਚ ਜਾਂਦੇ ਆ ਤੇ ਉਹ ਸਾਰੇ ਰੈਕਡ ਦੇਖ ਕੇ ਫਿਰ ਉਹਦੇ ਹਿਸਾਬ ਨਾਲ ਡਿਸਾਈਡ ਕਰਦੇ ਕਿ ਇਹ ਪਰਮਾਨੈਂਟ ਇੰਪੇਅਰਮੈਂਟ ਬਣਦੀ ਆ ਕਿ ਨਹੀਂ ਬਣਦੀ। ਉਹਨਾਂ ਦੀ ਇੱਕ ਲਿਸਟ ਆ, ਉਹਦੇ ਹਿਸਾਬ ਨਾਲ ਡਿਸਾਈਡ ਹੁੰਦਾ ਤੇ ਫਿਰ ਤੁਹਾਨੂੰ ਉਹਦੇ ਪੈਸੇ ਮਿਲਦੇ ਆ। No, perfect. Thank you so much, guys, for all this information and like the best way we can provide to our viewers. ਅਖੀਰ ਦੇ ਵਿੱਚ ਮਨਪ੍ਰੀਤ ਜੀ ਤੁਸੀਂ ਆਪਣੇ ਪ੍ਰੈਕਟਿਸ ਏਰੀਆ ਸਾਨੂੰ ਦੱਸੋਗੇ ਕਿਹੜੇ ਏਰੀਆ ਦੇ ਵਿੱਚ ਤੁਹਾਡੀ ਫਰਮ ਸਿਮਸਮ ਥਾਮਸਨ ਐਂਡ ਐਸੋਸੀਏਟਸ ਡੀਲ ਕਰਦੀ ਹੈ? ਸਾਰੇ ਪ੍ਰੈਕਟਿਸ ਏਰੀਆ ਇੱਕ ਵਾਰੀ ਦੱਸ ਸਕਦੇ ਹੋ? ਪਰਸਨਲ ਇੰਜਰੀ, ਇੰਸ਼ੋਰੈਂਸ ਡਿਨਾਇਲ, ਇੰਪਲੋਇਮੈਂਟ ਲਾਅ, ਸਟੇਟ ਲਿਟੀਗੇਸ਼ਨ ਤੇ ਫੈਮਿਲੀ ਲਾਅ ਦੇ ਵਿੱਚ ਪ੍ਰੈਕਟਿਸ ਕਰਦੇ ਆ। ਤੁਹਾਡੇ ਆਫਿਸਿਸ ਕਿੱਥੇ ਨੇ ਤੇ ਕੀ ਆਪਰੇਟਿੰਗ ਟਾਈਮਸ ਨੇ ਉਹਨਾਂ ਦੇ? ਸੋ ਸਾਡੇ 2 ਆਫਿਸਿਸ ਆ, ਇੱਕ ਹੈਗਾ ਵੈਂਕੂਵਰ ਡਾਊਨਟਾਊਨ ਦੇ ਵਿੱਚ ਨੈਲਸਨ ਸਟਰੀਟ ਤੇ, ਇੱਕ ਸਾਡਾ ਹੈਗਾ ਆ ਸਰੀ ਦੇ ਵਿੱਚ 137 ਤੇ 96 ਤੇ, ਸਰੀ ਮੈਮੋਰੀਅਲ ਦੇ ਨਾਲ ਹੀ। ਤੇ ਸਾਡੇ ਆਫਿਸ ਟਾਈਮਿੰਗਸ ਨੇ 9 to 5 Monday to Friday। ਬਿਲਕੁਲ ਠੀਕ ਹੈ। ਲੈਂਗੁਏਜਸ ਮੋਸਟਲੀ ਕਮਿਊਨਿਟੀ ਨੂੰ ਸਮਝ ਆਉਣ ਵਾਲੀਆਂ ਸਾਰੀਆਂ ਸਟੀਲ ਕਰਦੇ ਹੋ? ਹਾਂਜੀ, ਅਸੀਂ ਸਾਡੇ ਕੋਲ ਪੰਜਾਬੀ ਸਪੀਕਿੰਗ, ਇੰਗਲਿਸ਼, ਹਿੰਦੀ, ਮੈਂਡਰਿਨ, ਕੈਂਟਨੀਜ਼, ਕੋਰੀਅਨ, ਕਾਫੀ ਸਾਡਾ ਜਿਹੜਾ ਸਟਾਫ ਹੈ ਅਲੱਗ-ਅਲੱਗ ਲੈਂਗੁਏਜਸ ਬੋਲਦਾ ਆ ਤੇ ਅਸੀਂ ਇੰਟਰਪ੍ਰੀਟੇਸ਼ਨ ਪ੍ਰੋਵਾਈਡ ਕਰਦੇ ਹਾਂ। Perfect. Thank you so much, Adam and Manpreet, for coming to the studio today, and hopefully see you guys soon for the next time as well. Thank you. Thank you very much for having us. Thank you so much. Thank you so much. So ਇਸ ਦਿਨ ਸਾਡੇ ਨਾਲ ਸਿਮਸਮ ਥਾਮਸ ਐਂਡ ਐਸੋਸੀਏਟਸ ਤੋਂ ਲਾਇਰ ਸਾਡੇ ਨਾਲ ਮੌਜੂਦ ਸਨ। ਲੀਗਲੀ ਸਾਰੀਆਂ ਗੱਲਾਂ ਬਾਤਾਂ ਹੋਈਆਂ। ਪ੍ਰੋਗਰਾਮ ਕਿਵੇਂ ਲੱਗਾ? ਆਪਣੀ ਫੀਡਬੈਕ ਜ਼ਰੂਰ ਦਿਓ। ਮੈਨੂੰ ਜੋਗਰਾ ਸਿੰਘ ਕਾਲੂ ਨੂੰ ਦਿਓ ਆਗਿਆ। ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ TV, ਤੁਹਾਡਾ ਆਪਣਾ ਤੁਹਾਡੇ ਲਈ।